अस्सलाम वालेकुम। अच्छा ना, अपने को ना ब्रांड ने बिग HQ टैब 'ਚ ਕੰਮ ਕਰਨਾ ਹੈ। ਠੀਕ ਹੈ, ਤੇ ਕੀ ਨੇ ਬ੍ਰਾਂਡ ਨੇ, ਇਹਨਾਂ ਦੀ ਤੁਸੀਂ ਵੈਬਸਾਈਟਾਂ ਸਰਚ ਕਰਨੀਆਂ ਨੇ। ਇੱਥੇ ਪਾਉਣੀਆਂ ਨੇ ਵੈਬਸਾਈਟਾਂ, ਤੇ ਇਹਨਾਂ ਵਾਸਤੇ ਪਰਸਨ ਚਾਹੀਦੇ ਨੇ, ਮਾਰਕੀਟਿੰਗ ਦਾ ਬੰਦਾ, ਬ੍ਰਾਂਡ ਮੈਨੇਜਰ ਵਗੈਰਾ। ਠੀਕ ਹੈ, ਅਗਰ ਕਿਸੇ ਪਰਸਨ ਦੀ ਈਮੇਲ ਮਿਲ ਜਾਂਦੀ ਹੈ ਤੇ ਉਹਨੂੰ ਮਾਰਕੀਟਿੰਗ ਮੈਨੇਜਰ ਕਰਕੇ ਐਡ ਕਰ ਦਿਆ ਜੇ। ਇਹ ਨੇ ਕੁਛ, ਇੱਥੋਂ ਲੈ ਕੇ ਤੇ ਨੇ ਕੁਛ ਕਲਾਇੰਟ ਨੇ ਐਡ ਕੀਤੇ ਨੇ। ਫਿਰ ਇਹ ਨੇ ਕੁਛ, ਫਿਰ ਇਹ ਵੀ ਨੇ, ਇਹ ਨੇ, ਤੇ ਉਸ ਤੋਂ ਬਾਅਦ ਆ ਵਾਲੇ ਨੇ ਕੁਛ। ਠੀਕ ਹੈ, ਤੇ ਇਹ ਟੋਟਲ ਕਿੰਨੇ ਨੇ, ਜਿੰਨੀਆਂ ਐਂਟਰੀਆਂ ਹੁੰਦੀਆਂ ਮੈਨੂੰ ਦੱਸ ਦੇ ਕਿ ਟੋਟਲ ਆਪਣੀ ਈਮੇਲ ਦੇ ਨਾਲ ਇੰਨੀਆਂ ਐਂਟਰੀਆਂ ਨੇ, ਤਾਂ ਕਿ ਮੈਂ ਕਲਾਇੰਟ ਨੂੰ ਅਪਡੇਟ ਕਰਦੇ। ਮੇਨ ਸ਼ੀਟ ਤੇ ਇਹਦੇ 'ਚ ਰੈੱਡ ਵਗੈਰਾ ਦਾ ਮਤਲਬ ਨਾ ਕਰਿਆ ਜੇ, ਰੈੱਡ ਵਗੈਰਾ ਐਂਟਰੀਆਂ ਨਾ ਕਰਿਆ ਜੇ, ਨਾ ਗ੍ਰੀਨ ਕਰਿਆ ਜੇ। ਬਸ ਹਿਸਾਬ ਰੱਖ ਲਿਆ ਜੇ ਕਿ ਇੱਥੋਂ ਲੈ ਕੇ ਇਹ ਐਂਟਰੀਆਂ ਨੇ, ਇਹਦੇ 'ਚ ਕਿੰਨੀਆਂ ਮਿਲੀਆਂ ਨੇ, ਤੇ ਟੋਟਲ ਐਂਟਰੀ ਮੈਨੂੰ ਦੱਸ ਦੇ ਆਪਾਂ ਨਵੀਆਂ ਕਿੰਨੀਆਂ ਕੀਤੀਆਂ ਨੇ। ਈਮੇਲ ਪਰਸਨ ਦੀ ਚਾਹੀਦੀ ਹੈ। ਠੀਕ ਹੈ, ਚੀਫ ਮਾਰਕੀਟਿੰਗ ਆਫਸਰ, ਬ੍ਰਾਂਡ ਮੈਨੇਜਰ ਤੇ ਐਡ ਪਲੈਨਿੰਗ ਡਾਇਰੈਕਟਰ ਹੈ। ਠੀਕ ਹੈ, ਮਾਰਕੀਟਿੰਗ ਦਾ ਬੰਦਾ ਵੈਸੇ ਮਿਲ ਜਾਂਦਾ ਸਾਰਿਆਂ 'ਚ ਹੀ।